बिस्मिल्लाहिर्रहमानिर्रहीम, अस्सलाम वालेकुम। की हाल है मेरे प्यारे भैन भाइयों के? ठीक ठाक हो? मैं भी बिल्कुल ठीक ठाक हाँ। तो अज की तुसी वीडियो देखनी है, वीडियो च किन्ने फरमाइश की है तो किस किस चीज़ की की है। बारिशों का सिलसिला शुरू होने इतने तो करके उन्हें कहा भी पानी च पाने वाली जुत्तियां जड़ियां एक दो साढ़े वास्ते एक एक यानी कि लैके लाजमी तू आनी। तो हूँ चल के आप खरीदारी करने वो सामने अपने पठाने दुकान तो चलो तुम दिखाने चल कि जिंदगी दे मामलात जिस तरह के होण घर हुंदा है। और अच्छी बात होंदी है क्योंकि बच्चों का खास ख्याल रखना चाहिए। जिहो जे तुहाडे ते वक्त आवे अच्छा आवे बुरा आवे तुसी खुद नूं क्रिएट बाद च करना, पहले अपने बच्चों नूं बीवी नूं उन्हां नूं मतलब तुसी अपने हिसाब नाल खुश रखण दी फुल कोशिश करनी। यानी कि खर्चा जो चीज़ मंगण यानी कि वह जरूरी पहुँचाणी घर, हर बंदे का हक बनता है। बाकी कुछ लोग अपने हिसाब न चलते हैं लेकिन माइंड बराबर होना चाहिए खास तौर पर इस टॉपिक पर, क्योंकि ये टॉपिक बहुत अच्छा है। ये सोच के फिर मैंने कमेंट दसा जी, तुम देख लो मैं पसीना किन्ना आया खड़ा है हकीकत है, लेकिन फिर भी मैं खुश होकर वीडियो बना रहा ताकि थोड़े तो तिकर पहुँचे तुसी भी कुछ यानी कि अच्छी बात जी पा लो, क्योंकि अच्छी बात सानू जितों मिलती है ना असं पा लें। जरूरी नहीं असी तो समझा सकने, बहुत दुनिया को मैं खुद सबक मौज होना ठीक है ना। अल्लाह ते अल्लाह दा हबीब तुहानू भी इस तरीके किसी ना किसी को या मेरे को सबक अमोज होने की तौफीक हासिल करे। थैंक यू। तो चलने हैं, चल के जुत्तियाँ लैने जी। आमर भाई दुकान पर आ गए हैं तो जुत्तियाँ देखने तो बाहर आई तो गलतन पानी पाने तो है लेकिन अच्छी कोई नहीं है। किवें करके जोड़ियाँ थले गिर गई ने यार रख लगे जी, लेकिन पानी पाने बहुत हल्कियां ने, ये नहीं लैनिया ने, पता नहीं कदों की रखी हुई इन पुरानी हो गई ने। चक के मारेगी बेगम, आप देख रहे हैं अंदरों अच्छिया बिल्कुल जी अच्छी जुत्तियां जो लैनिया ने आप सोनिया नाले बहुत प्यारियां। ए देखो क्या बात है, जबरदस्त एना च डिसाइड कर लें आप अच्छी जुत्तियां ना वो लै लें, भावें पानी च पानी है फिर कोई बुरी जरूरी लैनी है। दस भाई जन कह रहे हैं पानी पाने वास्ते दिया प्लास्टिक दी लै लो, चल ये भी लै लें एक कोई योजी लै लाँगे या ए कलर अच्छा है, ए अच्छा कलर पे है। बाकी ये रही बड़ी खूबसूरत जुत्ती पई है ब्लू कलर दी, वो रेड कलर दी कितनी प्यारी पई है, इन्हें च कोई अच्छी तो अच्छी लै लें एक चल प्लास्टिक दी लै लाँगे वाली। कुछ गल् अपने तो यानी कि डिपेंड कर दें, जरूरी उन्होंने दिन मिलनी चाहिए भी जो जी गंदी चीज़ कम तो मतलब से उन्होंने जाके दे दे। माशाल्लाह कितनी प्यारी नूर वास्ते आली जुतियाँ, नूर में बहुत खूबसूरत लगनी और पसंद ही यह जी करती है जुतियाँ जड़िया ना यह जी यानी कि फैंसी फैंसी प्लास्टिक भी हो फैंसी फैंसी हो। प्रिशा वास्ते ठीक है, प्रिशा वास्ते अच्छी जुती है, आसमान वास्ते ठीक है जबरदस्त तोड़ तो दें दे। लेकिन चलो एक महीना डेढ़ महीना ये लंघ जाता उन्होंने इतना, उस तो बाद वो फिर जरा ना खराब कर देंगे दे, फिर दोबारा लै लें। खान साहब भाई ने अपने होलसेल चप्पल दे देंगे दे, इनकी मेहरबानी है क्योंकि भाई है ना। बाकी बट्टी साहब कले जने फसे हुए दुकान पर इतों भी आम अपनी शॉप वाधे नज़र आती वेख ला जूम की दें देख लो जूम की दें माशा नज़र आती अंदर की चीज़ वाधे नज़र नहीं आदि बाहर की नज़र आदि गर्मे कितने प्यारे लग रहे हैं माशाल्लाह मोटे मोटे पैर मोटे मोटे नज़र आ रहे हैं। बाकी जी जुत्तियां लै लिया ने सारिया माशाल्लाह वाहवा सारिया लै लिया ने प्लास्टिक दियाँ ताकि बारिशा अगर आदि पे अंदर बच्चों भी कोई तंगी ना बने तो बेगम भी खुश हो जाए। तो बच्चों जदों भी किसी चीज़ जरूरत पवे उन्होंने फौरन लैके देनी चाहिए ताकि बच्चे सर्दी गर्मी बारिश के तंग ना हो, क्योंकि गर्मी इन्नी हैगी सड़क पर या मतलब सोलंग के बच्चे अगर पैदल टुरन तो बिल्कुल तकलीफ होंगी क्योंकि गर्म हुई होंगी सड़क। तो उत्ते पिंड का माहौल तो इस तरीके का है, मिट्टी बिल्कुल गर्म होंगी तो बच्चे जोड़े न स्पीडो स्पीड में ही रहते हैं गर्मी के। मिर्चा देखो माशाल्लाह देसी मिर्च अचार वाली कितनी खूबसूरत है माशाल्लाह। देखो मैं जुत्तियाँ लैके आई ना अंदर बैठे मैं तुम्हें तो मिर्चा का भी ना यानी कि कोई क्लिप दिखा दिए क्योंकि मिर्चा है ना अचार वाली देसी बहुत प्यारी मिर्च माशाल्लाह बहुत जबरदस्त बहुत क्यूट
ਦਾ ਅਚਾਰ ਪੈਂਦਾ ਤਾਂ ਬਹੁਤ ਮਜ਼ੇਦਾਰ ਹੁੰਦਾ। ਪੰਜਾਬ ਵਿੱਚ ਸਿਰਫ ਅਚਾਰ ਹੀ ਤਾਂ ਮਸ਼ਹੂਰ ਹੈ, ਗਰਮੀਆਂ ਦੀ ਸੌਗਾਤ ਹੈਗੀ ਅਚਾਰ। ਮਾਸ਼ਾਅੱਲਾ ਦੇਖੋ ਕਿਤਨੀਆਂ ਜ਼ਿਆਦਾ ਲੈ ਕੇ ਆਉਂਦੇ ਹਾਂ, ਰੋਜ਼ਾਨਾ ਹੀ ਵਿਕ ਜਾਂਦੀਆਂ ਨੇ ਕਿਉਂਕਿ ਅਚਾਰ ਵਾਸਤੇ ਨਾ ਬਹੁਤ ਔਖੀਆਂ ਮਿਲਦੀਆਂ ਨੇ। ਪੂਰੇ ਸ਼ਹਿਰ 'ਚ ਸਿਰਫ ਆਪਣੇ ਕੋਲ ਆਉਂਦੀਆਂ ਨੇ, ਮੈਂ ਸਮਝੋ ਜ਼ਿਆਦਾ ਥੋੜ੍ਹੀਆਂ ਥੋੜ੍ਹੀਆਂ ਲੋਕਾਂ ਕੋਲ ਆਉਂਦੀਆਂ ਨੇ, ਫਿਰ ਉਹ ਨਜ਼ਾਰਾ ਸੇਲ ਹੋ ਜਾਂਦੀਆਂ ਨੇ ਜਲਦੀ, ਅਤੇ ਫਿਰ ਉਸ ਤੋਂ ਬਾਅਦ ਲੋਕ ਆਪਣੇ ਕੋਲ ਆ ਕੇ ਲੈਂਦੇ ਨੇ। ਰਾਤ ਗਏ ਤਿੱਕਰ ਇਹ ਅਚਾਰੀ ਮਿਰਚ ਮਾਸ਼ਾਅੱਲਾ। ਹਾਂਜੀ, ਤਾਂ ਦੁਕਾਨ ਆਪਾਂ ਕਰ ਲਈ ਬਿਲਕੁਲ ਕਲੋਜ਼, ਬਾਹਰ ਕੱਪੜੇ ਵਗੈਰਾ ਪਾਉਣ ਵਾਲੇ ਰਹਿ ਗਏ ਨੇ, ਬਾਕੀ ਸਮਾਨ ਸਾਰਾ ਕੁਛ ਅੰਦਰ ਲੈ ਕੇ ਆਇਆ। ਜਿਹੜਾ ਅੰਦਰ ਲਿਆਉਣ ਵਾਲਾ ਹੈਗਾ ਸੀ, ਇਹ ਗਰਮੀ ਵਗੈਰਾ ਇਹ ਜ਼ਿਆਦਾ ਮਹਿੰਗੇ ਹੈਗੇ ਨੇ। ਕੁਰਬਾਨੀਆਂ, ਆੜੂ, ਆਲੂ ਬੁਖਾਰਾ ਯਾਨੀ ਆ ਸੇਬ ਵਗੈਰਾ, ਇਹ ਮਹਿੰਗੀਆਂ ਚੀਜ਼ਾਂ ਹੈਗੀਆਂ ਨੇ, ਅਤੇ ਮਿਰਚਾਂ ਵੀ ਮਹਿੰਗੀਆਂ ਨੇ ਅੱਜ ਕੱਲ੍ਹ, ਤਾਂ ਕਰਕੇ ਅੰਦਰ ਲੈ ਕੇ ਆਇਆ। ਬਾਕੀ ਗੱਲਾਂ ਵਗੈਰਾ ਜਾਂ ਜਿਸ ਤਰ੍ਹਾਂ ਦਾ ਕੋਈ ਕੀਮਤੀ ਸਮਾਨ ਹੈ ਅੰਦਰ, ਅਤੇ ਬਾਕੀ ਮਾਸ਼ਾਅੱਲਾ ਬਾਹਰ ਘਰ ਵਾਸਤੇ ਵੀ ਇਹ ਸਮਾਨ ਪਾ ਲਿਆ ਮਾਸ਼ਾਅੱਲਾ। ਬਾਕੀ ਘਰ ਵਾਸਤੇ ਮਾਸ਼ਾਅੱਲਾ ਸਾਡੀ ਸਾਰੇ ਬੱਚਿਆਂ ਦੀ ਵੱਡਿਆਂ ਦੀ ਫੇਵਰੇਟ ਡਿਸ਼ ਇਹ ਡਿਸ਼ ਅਸੀਂ ਇਹਨੂੰ ਕਹਿੰਦੇ ਹਾਂ ਆਪਣੀ, ਕਿਉਂਕਿ ਰਾਤ ਨੂੰ ਨਾ ਇਹ ਠੰਡੇ ਕਰਕੇ ਚੌਂ ਸਾਂਬ, ਕਿਆ ਬਾਤ ਹੈ ਯਾਰ, ਬਹੁਤ ਖੁਸ਼ਬੂ ਮਜ਼ੇਦਾਰ ਹੁੰਦੀ ਹੈ ਚੌਂਸੇ ਅੰਬ ਦੀ ਨਾ, ਬਹੁਤ ਜ਼ਿਆਦਾ ਖੁਸ਼ਬੂ ਹੁੰਦੀ ਹੈ ਕਿਉਂਕਿ ਮਜ਼ੇਦਾਰ ਬਹੁਤ ਹੁੰਦਾ ਮਾਸ਼ਾਅੱਲਾ। ਮੇਰੇ ਕਾਫੀ ਭੈਣਾਂ ਬਾਈ ਨੇ ਜਿਹੜੇ ਯਾਨੀ ਕਿ ਨਾ ਬਾਹਰਲੇ ਮੁਲਕ ਰਹਿੰਦੇ ਨੇ, ਅਤੇ ਉਹ ਕਹਿੰਦੇ ਨੇ ਜਦੋਂ ਅਸੀਂ ਪਾਕਿਸਤਾਨ ਆਏ ਨਾ, ਸਾਡੇ ਵਾਸਤੇ ਤੂੰ ਇਹ ਮਤਲਬ ਰੱਖ ਦੇ ਸਟੋਰੇਜ ਲੈ ਕੇ, ਅਤੇ ਅਸੀਂ ਇਨਸ਼ਾਅੱਲਾ ਵੀ ਤੇਰੇ ਕੋਲ ਲੈ ਲਾਂਗੇ, ਖਰੀਦ ਲਾਂਗੇ ਯਾਨੀ ਕਿ ਕਿਸਮ ਦਾ। ਅਤੇ ਉਹਨਾਂ ਨੂੰ ਅਸੀਂ ਆਖਿਆ ਇਨਸ਼ਾਅੱਲਾ ਜਿਸ ਤਰ੍ਹਾਂ ਹੀ ਮਤਲਬ ਉਹ ਆਏ ਉਹਨਾਂ ਨੂੰ ਖਿਲਾਵਾਂਗੇ। ਇੱਕ ਉਹਨਾਂ ਵਾਸਤੇ ਸਰਪ੍ਰਾਈਜ਼ ਹੈ ਕਿਉਂਕਿ ਅਸੀਂ ਉਹਨਾਂ ਨੂੰ ਦੱਸਣਾ ਨਹੀਂ ਚਾਹੁੰਦੇ ਵੀ ਉਹਨਾਂ ਵਾਸਤੇ ਅਸੀਂ ਕੀ ਰਖਾਇਆ ਸਟੋਰੇਜ, ਜਾਂ ਕੀ ਅਸੀਂ ਉਹਨਾਂ ਨੂੰ ਡਿਸ਼ਾਂ ਖਵਾਉਣੀਆਂ ਨੇ, ਜਾਂ ਇਹੋ ਜਿਹੀਆਂ ਚੀਜ਼ਾਂ ਫਲ ਮੇਵੇ ਖਵਾਉਣੇ ਨੇ। ਜਿਹੜੇ ਮੇਰੇ ਭੈਣਾਂ ਬਾਈ ਸਾਡੇ ਕੋਲ ਆਉਣਗੇ ਮਹਿਮਾਨ, ਅੱਲਾਹ ਦੇ ਹੁਕਮ ਨਾਲ ਉਹਨਾਂ ਨੂੰ ਇਤਨੀਆਂ ਪਿਆਰੀਆਂ ਪਿਆਰੀਆਂ ਚੀਜ਼ਾਂ ਯਾਨੀ ਕਿ ਖਿਲਾਵਾਂਗੇ ਕਿ ਉਹਨਾਂ ਕਦੀ ਆਪਣੇ ਮੁਲਕ 'ਚ ਉੱਥੇ ਬਾਹਰਲੇ ਮੁਲਕ 'ਚ ਨਹੀਂ ਵੇਖੀਆਂ ਹੋਣ। ਬਾਕੀ ਮਾਸ਼ਾਅੱਲਾ ਜ਼ਿੰਦਗੀ ਦੀ ਬਾਤ ਸਿਸਟਰ, ਮੇਰੀ ਜਿਹੜੀ ਭੈਣ ਹੈਗੀ ਬਾਹਰਲੇ ਮੁਲਕ ਰਹਿੰਦੀ, ਆਪਣਾ ਮੇਰੇ ਗਲਬਨ ਕਿਹੜਾ ਮੁਲਕ ਦੱਸਿਆ ਸੀ, ਜ਼ਿੰਬਾਬਵੇ ਜਾਂ ਆਪਣਾ ਨਾਰਵੇ, ਗਲਬਨ ਨਾਰਵੇ ਰਹਿੰਦੀ ਹੈ। ਇਨਸ਼ਾਅੱਲਾ ਨਾਰਵੇ 'ਚ ਜਦੋਂ ਪਾਕਿਸਤਾਨ ਤੁਸੀਂ ਆਓਗੇ, ਇਨਸ਼ਾਅੱਲਾ ਅਸੀਂ ਇਹ ਭੈਣ ਨੂੰ ਆਪਣੀ ਨੂੰ ਆਪਣੇ ਘਰ ਲੈ ਕੇ ਆਵਾਂਗੇ, ਬੜੇ ਅਦਬੋ ਇਤਰਾਮ ਨਾਲ ਇਨਸ਼ਾਅੱਲਾ, ਔਰ ਅਦਬੋ ਇਤਰਾਮ ਨਾਲ ਭੈਣ ਦੀ ਖਿਦਮਤ ਵੀ ਕਰਾਂਗੇ ਇਨਸ਼ਾਅੱਲਾ। ਅਤੇ ਸਮਝ ਲਓ ਵੀ ਇਹ ਜਿਹੜੀ ਪਿਆਰ ਦੀ ਗੱਲਾਂ ਆਪਣੀ ਬਾਜੀ ਵਾਸਤੇ ਮੈਂ ਕਰ ਰਿਹਾ, ਉਹ ਸੁਣ ਰਹੀ ਆ ਮੇਰਾ ਵਿਲਾਗ ਅਤੇ ਖੁਸ਼ ਹੋਵੇ ਜੀ ਇਨਸ਼ਾਅੱਲਾ। ਅਤੇ ਜਿਤਨੀ ਰੂਹੇ ਜ਼ਮੀਨ 'ਤੇ ਦੁਨੀਆ ਦੇਖ ਰਹੀ ਹੈ, ਇਸੇ ਤਰੀਕੇ ਯਾਨੀ ਕਿ ਪਿਆਰ ਮੁਹੱਬਤ ਹੋਣਾ ਚਾਹੀਦਾ ਭੈਣਾਂ ਭਾਈਆਂ ਦੇ ਵਿੱਚ, ਅਤੇ ਤੋਹਫੇ ਇੱਕ ਦੂਸਰੇ ਨੂੰ ਦੇਣੇ ਚਾਹੀਦੇ ਨੇ, ਉਹਦੇ ਨਾਲ ਮੁਹੱਬਤ ਵਧਦੀ। ਕਿ ਤੁਹਾਨੂੰ ਨੂਰ ਦੀ ਕੋਕੋ ਮੋਕੋ ਤਾਂ ਦਿਖਾਈ ਨਹੀਂ ਯਾਰ, ਇਹ ਰਹੀ ਨੂਰ ਦੀ ਕੋਕੋ ਮੁਕ। ਅਤੇ ਬਾਕੀ ਇਹ ਚੀਨੀ ਕਹੀ ਸੀ ਬੇਗਮ ਨੇ, ਚੀਨੀ ਵੀ ਲੈ ਲਈ ਆਪਾਂ, ਅਤੇ ਬਾਕੀ ਸਾਬਣ ਧੋਣ, ਸਾਬਣ ਵੀ ਲੈ ਲਿਆ ਬਰਤਨ ਧੋਣ ਵਾਲਾ, ਅਤੇ ਦਾਣੇਦਾਰ ਨਾ ਦੇ ਦਿੱਤੀ, ਸੁਪਰੀਮ ਗਈ ਸੀ ਤਾਂ ਉਹਨਾਂ ਦਾਣੇਦਾਰ ਦੇ ਦਿੱਤੀ, ਦੇਖ ਲਾ ਯਾਰ ਕੈਸੇ ਆਦਮੀ ਨੇ। ਚਲੋ ਕੋਈ ਨਾ, ਬਾਕੀ ਲਿੰਬੂ ਵਗੈਰਾ ਦੇਣ ਨੂੰ ਅਸਾਂ ਲੈ ਗਿਆ ਸੀ, ਹੁਣ ਚੱਲਦੇ ਹਾਂ ਅੰਦਰ। ਕਾਫੀ ਗਰਮੀ ਹੈ ਅਤੇ ਪੱਖਾ ਹੀ ਮੈਂ ਬੰਦ ਕਰਤਾ, ਪਸੀਨਾ ਆ ਰਿਹਾ, ਅਤੇ ਹਸਨ ਕਹਿ ਰਿਹਾ ਜਲਦੀ ਆ ਜਾਓ ਅੱਬੂ ਜੀ, ਵੀਡੀਓ ਅਪਲੋਡ ਕਰਨੀ, ਹੁਣ ਜਾਂਦੇ ਹਾਂ, ਹਸਨ ਨਾਲ ਮੁਲਾਕਾਤ ਹੋਵੇਗੀ, ਫਿਰ ਵੀਡੀਓ ਅਪਲੋਡ ਕਰਾਂਗੇ, ਅਤੇ ਯਾਨੀ ਕਿ ਆਪਣਾ ਵਿਲਾਗ ਉੱਥੇ ਖਤਮ ਕਰਾਂਗੇ। ਕਰੀ ਘਰ ਪਹੁੰਚਿਆ, ਜਿਸ ਤਰ੍ਹਾਂ ਕਿ ਬਿਜਲੀ ਗਈ ਹੋਈ ਹੈ ਅਤੇ ਬੜੀ ਯਾਰ ਪਰੇਸ਼ਾਨੀ ਰਹਿੰਦੀ ਹੈ ਸਾਨੂੰ ਇਸ ਬਿਜਲੀ ਦੀ। ਇਹ ਤੁਸੀਂ ਬਹਿਣਾ ਬਾਈ ਦੁਆ ਕਰੋ ਵੀ ਇਹ ਸਾਡੇ ਹੁਕਮਰਾਨਾਂ ਨੂੰ ਕੋਈ ਥੋੜ੍ਹਾ ਬਹੁਤਾ ਹਯਾ ਆ ਜਾਵੇ, ਸਾਡੇ 'ਤੇ ਤਰਸ ਆ ਜਾਵੇ, ਅਤੇ ਇਹ ਬਿਜਲੀ ਪੂਰੀ ਕਰ ਸਕਣ। ਅੱਲਾ ਪਾਕ ਨੂੰ ਤੋਫੀਕ ਦੇ, ਅਸੀਂ ਬੜੇ ਪਰੇਸ਼ਾਨ ਹਾਂ, ਜਦੋਂ ਆਈਦਾ ਘਰੇ ਦਿਨ ਨੂੰ ਰਾਤ ਨੂੰ ਬਿਜਲੀ ਨਹੀਂ ਹੁੰਦੀ ਹੈਗੀ ਤਾਂ ਬਹੁਤ ਪਰੇਸ਼ਾਨੀ ਬਣਦੀ। ਅਤੇ ਹਾਂ, ਸਾਨੂੰ ਬਗੈਰ ਬਿਜਲੀ ਤੋਂ ਬਾਹਰ ਸੋਇਆ ਪਿਆ ਸੀ, ਤੈਨੂੰ ਉਠਾ ਕੇ ਲਿਆ, ਮੈਂ ਕਿਹਾ ਯਾਰ ਮੈਂ ਉੱਥੋਂ ਮੈਂ ਕਹਿ ਕੇ ਆਇਆ ਵੀ ਹਸਨ ਅਤੇ ਮੈਂ ਕੋਈ ਗੱਪਾਂ ਸ਼ੱਪਾਂ ਲਾਵਾਂਗੇ, ਲੇਕਿਨ ਹੁਣ ਗੱਪਾਂ ਦਾ ਟਾਈਮ ਗੁਜ਼ਰ ਗਿਆ ਕਿਉਂਕਿ ਹੁਣ ਬਿਜਲੀ ਹੈ ਨਹੀਂ, ਲਾਈਟ ਹੈ ਨਹੀਂ, ਉੱਪਰੋਂ ਅਤੇ ਅੰਦਰ ਬਹੁਤ ਹਵਸ ਹੈਗੀ ਅਤੇ ਗਰਮੀ ਹੈਗੀ, ਤਾਂ ਕਰਕੇ ਅੰਦਰ ਰੁਕਿਆ ਨਹੀਂ ਜਾਂਦਾ ਪਿਆ। ਅਤੇ ਠੀਕ ਹੈ, ਭੈਣਾਂ ਬਾਈਆਂ ਨੂੰ ਦੇਖੋ ਕਿਤਨੀ ਮਿਹਨਤ ਨਾਲ ਮਾਸ਼ਾਅੱਲਾ ਵੀਡੀਓ ਬਣਾਈ ਦੀ, ਉੱਥੋਂ ਕਿੰਨੀ ਮਿਹਨਤ ਬਣਾ ਕੇ ਆਇਆ, ਫਿਰ ਇੱਥੇ ਕਿੰਨੀ ਮਿਹਨਤ ਕਰ ਰਿਹਾ, ਇਸ ਮਿਹਨਤ ਦਾ ਸਿਲਾ ਫਲ ਸਾਨੂੰ ਮਿਲਣਾ ਚਾਹੀਦਾ। ਬਾਕੀ ਜੀ, ਜਿਸ ਤਰ੍ਹਾਂ ਤੁਹਾਨੂੰ ਹਮੇਸ਼ਾ ਤੋਂ ਕਹਿੰਦੇ ਹੁੰਦੇ ਹਾਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕੀਤਾ ਕਰੋ, ਅਤੇ ਵੀਡੀਓ ਨੂੰ ਲਾਈਕ ਵੀ ਕੀਤਾ ਕਰੋ, ਅਤੇ ਦੋਸਤਾਂ 'ਚ ਅੱਗੇ ਸ਼ੇਅਰ ਵੀ ਕੀਤਾ ਕਰੋ। ਜਿਹੜੇ ਮੇਰੇ ਭੈਣਾਂ ਬਾਈ ਨਵੇਂ ਚੈਨਲ 'ਤੇ ਆਉਂਦੇ ਨੇ ਉਹ ਜ਼ਰੂਰ ਸਬਸਕ੍ਰਾਈਬ ਕੀਤਾ ਕਰਨ, ਕਿਉਂਕਿ 5-4 ਦਿਨ 10 ਦਿਨ ਬਾਅਦ ਮੇਰਾ ਵਿਲੋਗ ਆਉਂਦਾ, ਇਹ ਕਹਿੰਦਾ ਲੇਕਿਨ ਅੱਛਾ ਆਉਂਦਾ, ਦੇਖਣ ਮਜ਼ਾ ਆਉਂਦਾ ਹੈ, ਕਿਉਂਕਿ ਦੇਖਿਆ ਕਰੋ ਮਾਸ਼ਾਅੱਲਾ ਵਿੱਚ ਅੱਛੀਆਂ ਗੱਲਾਂ ਵੀ ਆਉਂਦੀਆਂ ਨੇ, ਮਜ਼ਾਹੀਆਂ ਵੀ ਆਉਂਦੀਆਂ ਨੇ,
अच्छे आदमी और अच्छी गल्लां सी करनियां ने, असी बुरियां या बदतमीजी वालियां नहीं करनियां होंदियां, क्योंकि ये साढ़े बहुत प्यारे प्यारे बच्चे देखते ने, भतीजे भतीजियां, ठीक है ना। ते असी गलत कोई गल नहीं करना चाहते, क्योंकि अच्छे बंदे अच्छी गल्लां करते हैं। बड़ी मेहरबानी, ते चैनल सब्सक्राइब करना नहीं भूलना। थैंक यू, अल्लाह निगेबान। अम्मा।